ਡੈਕ ਦੀ ਆਵਾਜ਼ 911 ਦੀ ਫੁੱਲ ਕਰ ਲੈਂਦਾ, 10 ਜਾਣੇ ਚੜਾ ਲੈਂਦਾ ਟਰੈਕਟਰ ਦੇ ਉੱਤੇ। ਇਹਦੇ ਲਈ ਫਾਇਰ ਫੋਰਸ ਤਾਂ ਜੀ ਛੋਟੀ ਗੱਲ ਹੈ ਜੀ। ਇਹ ਰੇਸ਼ਾਂ ਦਿੰਦਾ, ਬਾਰ-ਬਾਰ ਰੇਸ਼ਾਂ ਦੀ ਜਾਂਦਾ, ਬਾਰ-ਬਾਰ ਇਹ ਰੇਸ਼ਾਂ ਦਿੰਦਾ, ਬਾਰ-ਬਾਰ ਰੇਸ਼ਾਂ ਦੀ ਜਾਂਦਾ, ਬਾਰ-ਬਾਰ। ਬਈ ਡੈਕ ਕਿਹੜਾ ਟਰੈਕਟਰ ਮਾੜਾ ਲੱਗਿਆ ਹੋਇਆ, 40-50 ਹਜ਼ਾਰ ਡੈਕ ਲੱਗਿਆ ਹੋਇਆ। ਲੋਕਾਂ ਦੇ ਟਰੈਕਟਰਾਂ ਦੇ ਵੀ ਖੜਕੇ ਨੇ, ਤੁਸੀਂ ਇਹਦੇ ਟਰੈਕਟਰ ਦਾ ਵੀ ਖੜਕਾ ਦੇਖੋ, ਢੋਲ ਵੱਜਦਾ ਤੇ ਡਰਾਈਵਰ ਦੇ ਡੈਕ ਦੇ। ਇਹ ਮੈਂ ਚੰਡੀਗੜ੍ਹ ਨੂੰ ਵੀ ਬੇਨਤੀ ਕਰਦਾ, ਹਾਈ ਕੋਰਟ ਨੂੰ ਵੀ ਬੇਨਤੀ ਕਰਦਾ, ਜੱਜ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨੂੰ ਹੋਰ ਧਾਰਾ ਕੋਈ ਲਾਵੇ ਕੋਈ ਨਾ ਲਾਵੇ, ਇਹਨੂੰ ਡੈਕ ਤੇ ਤਾਂ ਮੇਰੀ ਗੱਲ ਸੁਣੋ ਜਾਂ ਵੀ